आ रही, रुको आ रही। गर्मी कच्ची लस्सी बना के पीनी चाहिए यार, रूह अफ़ज़ा वाली। अपने तो मान दे ही है। यस। भी गर्मी है साथ ही दो हंसी और कुछ नहीं मिला। ये जान के आज ने आ बनाई है कि मेरे सूट नाल मैच हो जाए, बूटियां वाला सूट। देखो ना रघु दी बोतल दा ही समय आ गई। रघु दी बोतल आ ग्रे वाली ते अबू दी बोतल आ ग्रे वाली चीज ते हैगा वा फ्रोजी कलर। अच्छा। पिंक च फ्रोजी आ ते मैं जो ए बोतल रुबू नु अबू नु दिनी है तो ओ बोतल आ दी है चाची मेरी बोतल नु दे जो फ्रोजी वाली रुबू नु दिनी तो ओ लाड़ में दी चाची नहीं दे रही मेरी बोतल आ तो मैं तो कंफ्यूज हो गई ते नाम ले दो भाई ए आई है बस अल्लाह दी पी ठंडी हो थैंक यू मैं ठंडी रहनी है तू ठंडी रह मैं भी ठंडी रहनी सारे हम दे स्पील स्पील की कर के आए हैं मिट्टी खेड़ के बहुत सियाने काम करके आए अपन कितनी सियाणी है ओहो आ दे रघु पता आ चीज जब तक डस्टबिन च पाई दिया होंदी है ए तुसी खलारा चखो चक ले ला आधा ग्लास अब तुसी भी ले लो पुट्टू ले लो पुट्टू आ पीला यम्मी है अरे मुंह नहीं ठहर के अरे मुंह नहीं कहता चल तू पी ले मैं पी ली मम्मी ने हमें आ जा बाहर खेड के दिखा मैनू किदा खेडी सी चलो बाहर खेड के दिखो कच खेड के मम्मी मम्मा ये तो बाहर खेलती सीमेंट खोल के बैठी है अब बजरी ना नहीं खेलना बजरी हमें सीमेंट आ ਇਹ ਤਾਂ ਬਜਰੀ ਆ ਬਜਰੀ ਆ ਸੀਮੈਂਟ ਦੀ ਬਜਰੀ ਆ ਬਜਰੀ ਆ ਸੀਮੈਂਟ ਵੈਸੇ ਮਿਕਸ ਹੋਇਆ ਆ ਉਹ ਆਲਾ ਇੱਧਰ ਆ ਪੋਚੇ ਪਿਓ ਮੈਂ ਉੱਥੇ ਪਾ ਦੇ ਆ ਵੇਖ ਲੋ ਸਾਡੀ ਕੁੜੀ ਦੇ ਕੰਮ ਹਾਂ ਪੋਚੇ ਆਪਾਂ ਪੋਚੇ ਪਿਓ ਪਿਓ ਕੇ ਇੱਥੇ ਪਾ ਦੇ ਗਿੱਲੇ ਕਰ ਬੀਬੀ ਬਾਹਰ ਵੀ ਜਾਂਦੀ ਹੁਣ ਛੋਟੀ ਬਾਹਰ ਗੇਟ ਖੋਲ ਕੇ ਖੜ ਗਈ ਪਰ ਪਸ਼ੂ ਇੱਜੇ ਫਿਰ ਤੇ ਮਾਰਨ ਵੀ ਚੱਕੀ ਦੇ ਵਿੱਚ ਹੀ ਆ ਹੁਣ ਦਾਦੀ ਦੇ ਪਿੱਛੇ ਹੋ ਗਈ ਪੀਲਾ ਉਹ ਤੂੰ ਵੀ ਪੜ ਫੋ ਤੂੰ ਪੀਲਾ ਯੰਮੀ ਆ ਆ ਲੈ ਯੰਮੀ ਆ नॉर्मल पानी पीना ते आला बोतल अपनी रुबू दी बोतल रुबू दी बोतल पीना दसी ना ठीक है जे तुरे सामने पीते फिर कुटूगी देखे सामने पी लिया ना आ गई रुबू आ गई और डर गई रुबू जाके डरा दूंगा चल खोली देना ओ डरी नहीं रुबू रुबू डर नहीं रुबू तो करी जाती है अपनी स्टडी हिंदी तो करी जानी रघु वाह रघु ते तेरा राइटिंग बहुत सोहनी है हिंदी दी अवनीत सिद्धू तेरी राइटिंग बहुत सोहनी है मेरे ले मेरा कापा अवनीत सिद्धू हां तुसी अपनी स्टडी कर ली कर ली ओके नहीं इन्हें नहीं की नहीं इन्हें तेरे नाल का की अपना बैग तू दिखोनी अपना बैग खोनी नहीं हुंदा दिखोनी है मेरी कॉपी किथे है लास्ट वाली जेब च कर दो बोल के दस की आ अगे
ਅੱਜ ਤੁਸੀਂ ਕੀ ਕੀਤਾ? ਇਹ ਕੀ ਆ? ਇਹ ਕੀ ਆ? ਖੇਲਣਾ ਹੀ ਰਹੂ। ਰਹੂ ਕਿੰਨਾ ਹੋਮਵਰਕ ਰਹਿ ਗਿਆ? ਨਹੀਂ, ਆ ਕਿੰਨੀ ਲਾਈਨਾਂ ਰਹਿ ਗਈਆਂ? ਉਹ ਅਬੂ ਦੀ ਫਰੈਂਡ ਵੀ ਆ ਗਈ ਆ। ਬਸ ਇਹਦਾ ਥੋੜ੍ਹਾ ਜਿਹਾ ਰਹਿ ਗਿਆ ਹੋਮਵਰਕ, ਫਿਰ ਖੇਲ ਲੈਣਾ, ਠੀਕ ਹੈ? ਉਨੀ ਦੇਰ ਇਹਨਾਂ ਖੇਲਣਾ ਰਹੂ ਨਾ, ਅਬੂ ਨਾ ਖੇਲ ਲਓ ਉਨੀ ਦੇਰ। ਚੱਲ ਤੁਸੀਂ ਛੇਤੀ ਛੇਤੀ ਹੋਮਵਰਕ ਵੀ ਕਰ ਲਓ। ਚੱਲ ਉਨੀ ਦੇਰ ਖੇਲ ਲਾ, ਥੋੜ੍ਹੀ ਦੇਰ ਰੈਸਟ ਕਰ ਲਾ, ਖੇਡ ਲਾ, ਠੀਕ ਆ? ਚੱਪਲ ਪਾ ਲਾ ਪੈਰਾਂ, ਬਾਅਦ ਵਿੱਚ ਕੰਮ ਕਰਨਾ ਆਪਣਾ ਸਾਰਾ। ਥੋੜ੍ਹਾ ਜਿਹਾ ਰਹਿ ਗਿਆ ਵੈਸੇ ਤੇਰਾ ਹੁਣ। ਚਲੋ ਠੀਕ ਆ, ਖੇਡ ਆ ਗਈ ਆ ਗਈ ਆ ਗਈ ਦੱਪਾ ਦੋ। ਅੱਜ ਬੱਦਲ ਜਿਹਾ ਹੋ ਗਿਆ ਲੱਗਦੇ ਨਾ। ਆਪਣੇ ਹੋਰ ਚੱਲ ਪਈ ਹਵਾ ਲੁਧਿਆਣੇ ਬਹੁਤ ਜ਼ਿਆਦਾ, ਡੈਡੀ ਕਹਿੰਦੇ ਠੰਡੀ ਹਵਾ ਚੱਲਦੀ ਪਈ ਆ ਸਾਰੇ ਲੁਧਿਆਣਾ ਕਵਰ ਹੋਇਆ। ਆਪਾਂ ਵੀ ਜਾ ਕੇ ਅੱਡੇ ਉੱਪਰ ਚੱਲ ਪਿਆ ਤੇ ਫੋਨ ਵੇਖੀ ਜਾਂਦੀ ਆ ਤੇ ਉਹਦੇ ਤੇ ਮੈਂ ਸਕੈਚ ਮਾਰ ਕੇ ਡਰਾਉਣੀਆਂ ਵੇਖਦੇ ਹੋ ਡਰਦੀ ਆ ਡਰ ਗਈ। ਚੱਲੇ ਹਾਂ ਹੁਣ ਉੱਪਰ, ਕਵਰ ਲੈ ਲਈ, ਅਸੀਂ ਚੱਲੇ ਹਾਂ ਉੱਪਰ, ਵਿੱਚ ਗੇੜਾ ਮਾਰ ਲਈਦਾ ਹੁੰਦਾ, ਸੈਰ ਕਰ ਲਈਦੀ ਆ। ਉਹ ਵਾਹ, ਉਹ ਵਾਹ ਤਾਂ ਬੱਦਲ ਹੀ ਬਹੁਤ ਸੋਹਣੇ ਅਮਨ, ਉਹਦਾ ਬਾਜਾ ਵੱਜ ਗਿਆ। ਮਾਹੌਲ ਵੇਖੋ ਕਿੰਨਾ ਵਧੀਆ ਹੋਇਆ, ਵਾਹ। ਯਾਰ ਇੱਥੇ ਆਪਾਂ ਛੱਤ ਤੇ ਨਾ ਦੋ ਕੁਰਸੀਆਂ ਲਿਆ ਕੇ ਰੱਖੀਏ। ਅੱਛਾ, ਅਸੀਂ ਮੂਹਰੇ ਦੇਖੇ ਸੀ ਸੱਚ। ਵੇਖੋ ਕਿੰਨਾ ਵਧੀਆ ਮਾਹੌਲ ਬਣਿਆ ਹੋਇਆ ਵਾ, ਬੱਦਲ ਹੋਏ ਪਏ ਆ, ਹਵਾ ਵੀ ਠੰਡੀ ਠੰਡੀ ਆ। ਅਸੀਂ ਆਂਦੇ ਹਾਂ ਮੂਹਰੇ ਦੇਖੇ ਸੀਗੇ ਉੱਥੇ, ਮੂਹਰੇ ਆਪਣੇ ਸੀਗੇ ਪਹਿਲਾਂ, ਉਹ ਵਾਲੇ ਮੂਹਰੇ ਜਿਹੜੇ ਹੁੰਦੇ ਨਾ ਬਹੁਤ ਮਹਿੰਗੇ ਦਿੰਦੇ ਆ, ਗੱਡੀਆਂ ਵੇਖ ਕੇ ਨਾ ਜ਼ਿਆਦਾ ਮਹਿੰਗੇ ਦਿੰਦੇ ਆ, ਪਰ ਉਹ ਸਾਨੂੰ ਉਹਨਾਂ ਲੈ ਹਨੇਰਾ ਬਹੁਤ ਹੋ ਗਿਆ ਸੀ ਇਸ ਕਰਕੇ ਲੈ ਹੀ ਨਹੀਂ ਹੋਏ ਉਹ। ਅੱਛਾ, ਮੌਸਮ ਤਾਂ ਬਹੁਤ ਸੋਹਣਾ, ਜੇ ਮੀਂਹ ਪੈ ਜਾਵੇ ਤਾਂ ਮਜ਼ਾ ਆ ਜਾਵੇ। ਅੱਛਾ, ਪਰ ਇੱਕ ਗੱਲ ਦੀ, ਜੇ ਮੀਂਹ ਪੈ ਗਈ ਨਾ। ਅੱਛਾ ਅੱਛਾ ਅੱਛਾ, ਕੀ ਆ? ਜੇ ਮੀਂਹ ਪੈ ਗਿਆ ਨਾ ਆਪਣੀ ਧਰਤੀ 'ਚ ਸੇਕਾ ਬਹੁਤ ਨਿਕਲਣਾ, ਪਰ ਉਹ ਸਵਾਦ ਨਹੀਂ ਆਉਣਾ। ਜੇ ਦੋ ਤਿੰਨ ਦਿਨ ਲਗਾਤਾਰ ਮੀਂਹ ਪੈ ਜਾਣਾ, ਸ਼ਾਂਤੀ ਜੀ ਆ ਜਾਵੇ। ਅੱਛਾ ਹਾਂ, ਅੱਛਾ ਆ ਜਾ ਆ ਜਾ। ਹੋ ਡਿੱਗ ਕੇ ਆ ਗਈ ਆ, ਕਿਸੇ ਖੇਡਣ ਦੀ ਹੋਈ ਸੀ। ਚੱਲ ਕੋਈ ਨਾ, ਮੈਂ ਚੱਕ ਲੂੰਗੀ, ਆ ਜਾ। ਸੱਟ ਕੋਈ ਨਾ, ਸੱਟ ਆਪੇ ਠੀਕ ਹੋ ਜਾਣੀ, ਜੇ ਤੁਰੂਗਾ ਨਾ ਆਪੇ ਸੱਟ ਹੋ ਜਾਣੀ। ਆਏ ਮੇਰੇ ਪੁੱਤ, ਕਿੱਥੇ ਡਿੱਗੀ ਆ, ਕਿੱਥੇ? ਹਾਏ ਹਾਏ, ਭੱਜਿਆ ਨਾ ਘਰ ਤੇ, ਭੱਜ ਤਾਂ ਹੀ ਕਹਿੰਦੀ ਹੁੰਦੀ, ਭੱਜ ਕੇ ਨਹੀਂ ਤੂੰ, ਹੌਲੀ ਹੌਲੀ ਜਾਈਦਾ ਹੁੰਦਾ, ਫਿਰ ਸੱਟ ਹੀ ਵੱਜਦੀ ਹੁੰਦੀ ਆ। ਬੂਬੂ ਕਿੱਥੇ ਆ? ਉਹ ਨਹੀਂ ਆਈ ਤੈਨਾਂ? ਚਲ ਤੈਨੂੰ ਵੱਡੀ ਧੀ ਛੱਡ ਕੇ ਗਈ ਆ, ਦਿਖਾ ਕਿੱਥੇ ਵੱਜੀ, ਦਿਖਾ ਕਿੱਥੇ ਵੱਜੀ। ਸਜਾ ਕੇ ਆ ਗਈ ਆਪਦੀ ਲੱਤ, ਚੱਲ ਕੁਛ ਨਹੀਂ ਹੁੰਦਾ। ਚਾਚੀ ਉਹ ਬਾਹਰ ਚਾਚੀ ਲੁੱਕ ਗਈ ਹੋਣੀ ਆ, ਸੱਟ ਵਜਾ ਕੇ ਆ ਗਈ ਡਿੱਗ। ਬੇਚਾਰੀ ਅੱਜ ਸੱਟ ਖਾ ਕੇ ਆ ਗਈ ਤੇ ਹੁਣ ਮੈਂ ਇਹਨੂੰ ਵੇਖਦੀ ਹਾਂ। ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ, ਹੁਣ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ। ਸੱਟ ਨਾ ਖਾ ਕੇ ਆ ਕਰ, ਅੱਛਾ? ਠੀਕ ਹੈ, ਹੌਲੀ ਹੌਲੀ ਭੱਜੀ ਦਾ ਹੁੰਦਾ। ਓਕੇ, ਬਾਏ।